पत्रकार साथियों का धन्यवाद जो आज की प्रेस वार्ता पे आप पहुंचे हैं और किसान की आवाम की आवाज़ जन जन तक का लेके जा रहे हैं। आज प्रेस कॉन्फ्रेंस का मुद्दा है जो कई दिनों से जो हमारे 13 फरवरी से दोनों बॉर्डरों पे मोर्चे चल रहे थे, अब चार बॉर्डरों पे हैं, शंभू बॉर्डर, खनौरी बॉर्डर, किलियांवाली डब वाली बॉर्डर और रतनपुरा के राजस्थान बॉर्डर पे दो मोर्चों द्वारा वो आंदोलन लड़ा जा रहा है, किसान मजदूर मोर्चा और जो संयुक्त किसान मोर्चा गैर राजनीतिक की तरफ से। तो उनसे जो लिखा गया प्रोग्राम भी उस सवाल करने के दौरान वो खुद अपने आप ऐसा माहौल क्रिएट करते हैं, ऐसा लगता है जैसे किसान विरोध कर रहे हैं। हमारे किसान विरोध नहीं करते, वो सवालों से भागते हैं, हमारे पीछे जाके पूछते हैं, ऐसा लग रहा है आप वाले भाई पत्रकार साथी जब कैमरा घुमाते हैं ऐसे लगता है भी वो भाग रहे हैं, किसान पीछे भाग रहे हैं, ऐसी बात नहीं है। दो दिन से एक वीडियो वायरल हो रही है रोड़ी में जो प्रकरण हुआ उसके एवज में किसी साथियों ने वो वीडियो डाल दी जो पुरानी वीडियो है, वो यूनिवर्सिटी की वीडियो है, आप सबने पहले भी देखी हुई है, 3 साल पुरानी वीडियो है। हमारा कभी भी ऐसा मकसद नहीं है किसी किसान का या किसी इस आंदोलन से जुड़े साथियों का, लेकिन ये खुद बीजेपी वाले या हम तो यही कहेंगे जो हमारे माननीय अशोक तंवर जी हैं, प्रत्याशी हैं, हो सकता है उन्होंने वायरल करवाई हो, इसको मशहूर होने के लिए, पॉपुलर होने के लिए उन्होंने खुद ने वायरल करा के और उसके ऊपर संज्ञान लिया हो, हमारा ऐसा कोई चित्त नहीं है। आपके चैनल के माध्यम से हम अपने किसानों को अपील करना चाहते हैं, मजदूरों को अपील करना चाहते हैं, ऐसी कोई भी वीडियो आगे शेयर ना करें जब तक आपको पुष्टि ना हो। ये स्वाभाविक है जब हमारे किसान को मनोहर लाल खट्टर जी के आदेश पर शुभकर्ण को सीधी गोली मार के शहीद किया गया तो हमारे किसानों में रोष होना स्वाभाविक है, लेकिन हम उनसे अपील करते हैं, बेनती करते हैं अपने किसानों से, उस रोष को अपने दिल में रखिए क्योंकि ये जालिम सरकारें हैं, पता नहीं किस रूप को किस ले जाएं, चाहे सीधी गोलियां जो हमारे ऊपर चला रही हैं, हमारे किसानों को पूरी बुरी तरह पीट रही हैं, हमारे कैंपों में आकर हमारे ट्रैक्टरों को, हमारे साधनों को तोड़ रही है, दिल्ली हमारी राजधानी वहां जाने नहीं दिया जा रहा। तो ये सारा प्रोपोगंडा जब ये सरकार द्वारा चला जाता है, ये प्रकरण जो डब वाली वाला दिग वजह वाला वो भी एक मशहूर होने के लिए उसको दोबारा से चलने के लिए चल रहा है। हमारा किसानों से हाथ जोड़कर अपील है, बिल्कुल शांतमय तरीके से आपने सवाल करने हैं, जो ऐसी वीडियो कोई भी आती है उसको वायरल नहीं करना है। हाँ, अगर हम ये भी कहते हैं अगर हमारी वीडियो किसी से आगे, हमारे किसान साथी ने वो वीडियो आगे भेजी है तो उसका गुस्सा है, स्वाभाविक है, उसने नहीं पता है, अगर उस भोले वाले किसान के ऊपर कोई कार्रवाई करनी चाहिए तो हम उसके साथ खड़े हैं, क्योंकि किसान को पता नहीं था वीडियो आज की है कल की है। कई बार ऐसा भी होता है कि उसके ऊपर डराया जाए, धमकाया जाए, हम डरने धमकाने वाले किसी से डरने वाले लोग नहीं हैं, हम अपने मुद्दों को लेकर, हम अपनी मांगों को लेकर आंदोलन कर रहे हैं और हमारा आंदोलन जीत तक, हमारी मानी हुई मांगों का, प्रधानमंत्री द्वारा किए हुए वादों को पूरे करने तक हमारा आंदोलन जारी है। तो उसके दौरान जब भी कोई ऐसी वीडियो आती है आगे से ध्यान रखें, कोई पुरानी वीडियो कुछ भी है तो वायरल करने से पुष्टि जरूर करें और संयम रखें, जिन लोगों को अपने आस पड़ोस में, अपने किसानों को, मजदूरों को, आम को, इनके कारनामों को नंगा करें, इनके द्वारा किए गए अत्याचार को लोगों तक लेके जाएं, कैसे किसानों को, कैसे मजदूरों को, कैसे कर्मचारियों को, कैसे आशा वर्कर को, मिड डे मील वालों को दुड़ाहा दुड़ाहा कर इन्होंने भगाया, भगा कर उनको पीटा है, उन सबका हिसाब लेने का समय है। हम किसी राजनीतिक मोर्चे से नहीं, हम गैर राजनीतिक मोर्चे से सब संबंध रखने वाले लोग हैं, लेकिन ये अपील जरूर है, ध्यान रखना,
ये आने वाले समय में भी यही लोग दोबारा आगे तो दिक्कत करेंगे। इसलिए ये बात सभी किसानों को शांतमय तरीके से उनसे सवाल करने का जो हमारा अधिकार है वो चलता रहे। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਸਾਰੇ ਮੀਡੀਆ ਦੇ ਸਾਥੀਆਂ ਦਾ, ਜਿੰਨੇ ਵੀ ਸਾਥੀ ਸਾਡੇ ਇੱਥੇ ਪਹੁੰਚੇ ਨੇ ਜਾਂ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਅਸੀਂ ਉਹਨਾਂ ਦਾ ਹਰਿਆਣਾ ਕਿਸਾਨ ਏਕਤਾ ਡਾਹਵਾਲੀ ਦੀ ਸਾਰੀ ਟੀਮ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤਾਂ ਸਾਥੀਓ, ਅੱਜ ਦੀ ਜਿਹੜੀ ਪ੍ਰੈਸ ਵਾਰਤਾ, ਕੱਲ੍ਹ ਦਾ ਵਾਕਿਆ ਤਕਰੀਬਨ ਸਾਥੀਆਂ ਦੇ ਧਿਆਨ ਦੇ ਵਿੱਚ ਹੀ ਆ। ਅਸੀਂ ਸਾਰੇ ਸਾਥੀ ਜਿਹੜੇ ਅੱਜ ਬੈਠੇ ਹਾਂ ਹਰਿਆਣਾ ਕਿਸਾਨ ਏਕਤਾ ਡਾਹਵਾਲੀ ਦੀ ਟੀਮ ਤੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਅਸੀਂ ਸਾਥੀ ਹੈਗੇ। ਕੱਲ੍ਹ ਕੀ ਹੋਇਆ, ਜਿਵੇਂ ਕਿ ਸਾਡੇ ਕਿਸਾਨ ਸੰਗਠਨ ਵੱਲੋਂ ਜਿਹੜਾ ਸਾਨੂੰ ਹੁਕਮ ਲਾਇਆ ਗਿਆ ਸੀਗਾ ਕਿ ਭਾਜਪਾ ਅਤੇ ਜਜਪਾ ਜਿਹੜੀਆਂ ਭਾਈ ਸਾਡੇ ਪਿੰਡਾਂ 'ਚ ਆਉਣਗੀਆਂ, ਸਾਡੇ ਕਿਸਾਨਾਂ ਦੀਆਂ ਕਾਤਲ ਪਾਰਟੀਆਂ, ਤਾਂ ਅਸੀਂ ਜੋ ਵੀ ਇਹਨਾਂ ਦੇ ਨੁਮਾਇੰਦੇ ਪਿੰਡਾਂ ਦੇ ਵਿੱਚ ਆਉਣਗੇ, ਤੁਸੀਂ ਇਹਨਾਂ ਨੂੰ ਸਵਾਲ ਜਵਾਬ ਜ਼ਰੂਰ ਕਰਿਓ। ਇਸੇ ਤਹਿਤ ਸਾਨੂੰ ਜਦੋਂ ਪਤਾ ਲੱਗਿਆ ਕਿ ਸਾਡੇ ਡਾਹਵਾਲੀ ਦੇ ਇੱਕ ਪਿੰਡ ਟੱਪੀ ਦੇ ਵਿੱਚ ਦਿਗਵਿਜੇ ਚੌਟਾਲਾ ਜਨ ਨਾਇਕ ਜਨਤਾ ਪਾਰਟੀ ਦੇ ਪਹੁੰਚ ਰਹੇ ਆ, ਤਾਂ ਸਾਡੇ ਸਾਥੀਆਂ ਨੇ ਉੱਥੇ ਇਕੱਠੇ ਹੋਣਾ ਸ਼ੁਰੂ ਹੋ ਕਰ ਦਿੱਤਾ। ਖੈਰ, ਉਹਨਾਂ ਨਾਲ ਮੁਲਾਕਾਤ ਹੋਈ, ਸਵਾਲ ਜਵਾਬ ਦਾ ਸਿਲਸਿਲਾ ਚੱਲਿਆ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਕਿਸੇ ਗੱਲ ਦਾ, ਜਿੱਥੇ ਸਾਡੇ ਵੱਲੋਂ ਸਿਰਫ ਇਹ ਪੁੱਛਿਆ ਗਿਆ ਸੀ ਕਿ ਭਾਈ ਤੁਹਾਨੂੰ ਜਿਹੜਾ ਸਾਡੇ ਲੋਕਾਂ ਨੇ 10 ਸੀਟਾਂ ਹਰਿਆਣੇ ਦੀਆਂ ਤੁਹਾਡੀ ਝੋਲੀ ਦੇ ਵਿੱਚ ਪਾਈਆਂ ਸੀ ਤੇ ਬੀਜੇਪੀ ਦੇ ਖਿਲਾਫ ਵੋਟਿੰਗ ਕਰਕੇ ਤੁਹਾਨੂੰ ਜਿਤਾਇਆ ਸੀ, ਤਾਂ ਤੁਹਾਡੀ ਇਹੋ ਜਿਹੀ ਕੀ ਮਜਬੂਰੀ ਬਣ ਗਈ ਸੀ ਕਿ ਜਿਹੜਾ ਜਾ ਕੇ ਤੁਹਾਨੂੰ ਭਾਜਪਾ ਦੀ ਗੋਦ ਦੇ ਵਿੱਚ ਬੈਠਣਾ ਪੈ ਗਿਆ? ਕੋਈ ਜਵਾਬ ਨਹੀਂ ਸੀ। ਆਪਦੇ ਪਰਿਵਾਰ ਨਾਲੋਂ ਨਾਤਾ ਤੋੜਦੇ ਸਾਨੂੰ ਦਿਖੇ ਕੱਲ ਦਿਗਵਿਜੇ ਸਿੰਘ ਚੌਟਾਲਾ, ਸਾਫ ਮੁੱਕਰ ਗਏ ਮੈਂ ਭਾਜਪਾ ਦੇ ਨਾਲ ਨਹੀਂ ਸੀ। ਅਸੀਂ ਪੁੱਛਿਆ ਕਿ ਦੁਸ਼ੰਤ ਅਤੇ ਦਿਗਵਿਜੇ ਭਰਾ ਨਹੀਂ ਹਨ, ਕਿ ਨੈਣਾ ਚੌਟਾਲਾ ਤੁਹਾਡੀ ਮਾਤਾ ਨਹੀਂ ਹੈ? ਸਾਰਿਆਂ ਦੇ ਸਾਹਮਣੇ ਆ ਕਿ ਇਹਨਾਂ ਨੇ ਸੱਤਾ ਦਾ ਸੁੱਖ ਭੋਗਣ ਦੇ ਲਈ ਜਿਹੜਾ 4 ਸਾਲ ਸੱਤਾ ਦਾ ਸੁੱਖ ਹੰਡਾਇਆ, ਉਹ ਭਾਜਪਾ ਨਾਲ ਗਠਬੰਧਨ ਕਰਕੇ ਹੰਡਾਇਆ। ਖੈਰ, ਸਾਰਾ ਵਾਕਿਆ ਮੀਡੀਆ 'ਚ ਆਇਆ। ਉਸ ਤੋਂ ਬਾਅਦ ਅੱਜ ਸਾਡੇ ਸਾਹਮਣੇ ਇਹਨਾਂ ਦੀਆਂ ਕੁਛ ਵੀਡੀਓਜ਼ ਆ ਰਹੀਆਂ, ਕੁਛ ਇੰਟਰਵਿਊਜ਼ ਮੀਡੀਆ ਦੇ ਸਾਥੀ ਲੈ ਰਹੇ ਆ, ਤਾਂ ਜਿਹਦੇ ਵਿੱਚ ਇਹ ਗੱਲਾਂ ਕਰ ਰਹੇ ਆ ਕਿ ਉਹ ਕਿਸਾਨ ਨਹੀਂ ਸੀ। ਸਭ ਤੋਂ ਪਹਿਲੀ ਗੱਲ ਮੈਂ ਇਹਨਾਂ ਦੀ ਸ਼ੁਰੂ ਕਰਾਂਗੇ ਜਿੱਥੋਂ ਇਹਨਾਂ ਨੇ ਕਿਹਾ ਕਿ ਕੁਛ ਨਸ਼ੇੜੀ ਲੋਕ ਜਾਂ ਚਿੱਟੇ ਵਾਲੇ ਲੋਕ ਸੀ। ਇਹ ਕਹਿੰਦੇ ਐਨਐਲਓ ਦੇ ਆਫਿਸ ਦੇ ਵਿੱਚੋਂ ਸਾਰਾ ਇਹ ਸ਼ੜਿਆਂਤਰ ਰਚਿਆ ਗਿਆ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਸਾਡੀ ਜਿਹੜੀ ਜਥੇਬੰਦੀ ਹਰਿਆਣਾ ਕਿਸਾਨ ਏਕਤਾ ਡਾਹਵਾਲੀ ਹੈ, ਇਹ ਆਜ਼ਾਦ ਜਥੇਬੰਦੀ ਹੈ, ਕਿਸੇ ਦੇ ਕਹਿਣੇ 'ਤੇ ਨਹੀਂ ਚੱਲਦੀ, ਕਿਸੇ ਪੋਲੀਟੀਕਲ ਪਾਰਟੀ ਦੇ ਕਹਿਣੇ 'ਤੇ ਨਹੀਂ ਚੱਲਦੀ। ਸਾਡਾ ਆਮ ਲੋਕਾਂ ਦਾ ਜੋ ਫੈਸਲਾ ਹੁੰਦਾ ਤੇ ਜਾਂ ਜਿਹੜੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨਾਲ ਅਸੀਂ ਜੁੜੇ ਹੋਏ ਹਾਂ, ਉਹਦੇ ਫੈਸਲੇ ਸਾਡੇ 'ਤੇ ਲਾਗੂ ਹੁੰਦੇ ਆ ਤੇ ਮੰਨੇ ਜਾਂਦੇ। ਹੁਣ ਜੇ ਗੱਲ ਚਿੱਟੇ ਦੀ ਕਰੀਏ ਤਾਂ ਭਾਈ ਸਾਹਿਬ ਦੀਆਂ ਤਾਂ ਪਿਛਲੇ ਦਿਨ ਕਾਂਡਾ ਸਾਹਿਬ ਦੇ ਕਰੂ 'ਚ ਸਾਰਿਆਂ ਨੇ ਦੇਖੀਆਂ ਹੋਣੀਆਂ, ਵੀਡੀਓ ਵਾਇਰਲ ਹੋਈਆਂ ਸੀ। ਖੈਰ, ਆਪਾਂ ਨਿੱਜੀ ਜ਼ਿੰਦਗੀ 'ਤੇ ਨਹੀਂ ਜਾਂਦੇ ਕਿਸੇ ਦੇ। ਸਾਡੇ ਕਿਸਾਨਾਂ ਨੂੰ ਇਹ ਚਿੱਟੇ ਵਾਲੇ ਦੱਸ ਰਹੇ ਨੇ ਕਿ ਇਹਨਾਂ ਦੇ ਕੋਲ ਸਾਡੇ ਕਿਸੇ ਵੀ ਸਾਥੀ ਦੇ ਖਿਲਾਫ ਮੁਕੱਦਮਾ ਦਰਜ ਹੈ ਚਿੱਟੇ ਵਾਲਾ, ਕਿਸੇ ਵੀ ਸਾਥੀ ਕੋਲ। ਜਿਹੜੀਆਂ ਹਵਾਈ ਗੱਲਾਂ ਇਹਨਾਂ ਨੇ ਕੀਤੀਆਂ, ਇਹਨਾਂ ਦੇ ਜਵਾਬ ਇਹਨਾਂ ਨੂੰ ਦੇਣੇ ਪੈਣੇ ਆ। ਦੂਜੀ ਗੱਲ, ਸਾਡਾ ਕਦੇ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਰਿਹਾ। ਜਿਹੜੀ ਗੱਲ ਇਹਨਾਂ ਨੇ ਕਹੀ ਕਿ ਇਹ ਐਨਐਲਓ ਦੇ ਲੋਕ ਸੀ, ਉਹਦਾ ਤੁਹਾਨੂੰ ਮੈਂ ਇੱਕ ਜਵਾਬ ਸਾਰੇ ਸਾਥੀਆਂ ਦੇ ਮਾਧਿਅਮ ਤੋਂ ਮੈਂ ਉਹਨਾਂ ਕੋਲ ਪਹੁੰਚਾਉਣਾ ਚਾਹੁੰਦਾ। ਇਹ ਸਾਡੇ ਸਾਥੀ ਮਨਦੀਪ ਸਿੰਘ ਦੇਸੂ ਜੋਧਾ, ਸਾਡੇ
ਹਰਿਆਣਾ ਕਿਸਾਨ ਏਕਤਾ ਡੱਬਵਾਲੀ ਦੇ ਪਈ ਸਾਰੇ ਕੈਮਰਾ ਦੇਖਿਓ, ਇਹ ਜ਼ੂਮ ਕਰਕੇ ਇਹਨਾਂ ਦੀ ਫੋਟੋ ਹੈ, ਇਹਨਾਂ ਦੀ ਫੋਟੋ ਹੈਗੀ ਦਿਗਵਿਜੇ ਚੌਟਾਲਾ ਨਾਲ, ਦਿਗਵਿਜੇ ਚੌਟਾਲਾ ਨਾਲ ਸਾਡੇ ਸਾਥੀ ਦੀ ਫੋਟੋ ਆ, ਕਿਉਂਕਿ ਇਹ ਲਓ ਜੀ ਹੋਰ ਵੀ ਫੋਟੋਜ਼ ਨੇ ਮੈਂ ਤੁਹਾਨੂੰ ਦਿਖਾਉਣਾ, ਡਾਕਟਰ ਅਜੇ ਸਿੰਘ ਜੀ ਨਾਲ, ਦਿਗਵਿਜੇ ਜੀ ਨਾਲ, ਇਹਨਾਂ ਦੇ ਮਤਲਬ ਠੀਕ ਹੈ ਕਵਰ ਹੋ ਗਿਆ। ਹੁਣ ਤੁਸੀਂ ਦੱਸੋ ਇਹ ਕਹਿੰਦੇ ਅਨੈਲੋ ਦੇ ਲੋਕ ਸੀ, ਇਹ ਅਨੈਲੋ ਦੇ ਲੋਕ ਨਹੀਂ, ਇਹ ਆਮ ਲੋਕ ਨੇ, ਕਿਉਂਕਿ ਸਾਡਾ ਜਿਹੜਾ ਆਮ ਜਨ ਹੈ ਉਹ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ। ਪਰ ਕੀ ਹੋਇਆ, ਸਾਡਾ ਜਦੋਂ ਅੰਦੋਲਨ ਚੱਲਿਆ 2020 'ਚ, ਉਹਨੇ ਸਾਨੂੰ ਬਹੁਤ ਕੁਛ ਸਿਖਾਇਆ ਕਿ ਸਾਡੇ ਨਾਲ ਜਿਹੜੇ ਵਾਅਦੇ ਹੁੰਦੇ ਸੀ, ਉਸ ਤੋਂ ਬਾਅਦ ਜਿਹੜੀ ਵਾਅਦਾ ਖਿਲਾਫੀ ਹੁੰਦੀ ਸੀ, ਇਹ ਸਿਆਸੀ ਲੋਕ ਆਪਦੇ ਨਿੱਜੀ ਹਿੱਤਾਂ ਦੇ ਲਈ ਸਾਨੂੰ ਛੱਡ ਜਾਂਦੇ ਸੀ ਅਤੇ ਜਿੱਥੇ ਇਹਨਾਂ ਦਾ ਜੀ ਕਰਦਾ ਉੱਥੇ ਚਲੇ ਜਾਂਦੇ ਸੀ। ਇਹ ਚੀਜ਼ ਕਲੀਅਰ ਕਰਦੀ ਹੈ, ਸਾਡਾ ਸਾਥੀ ਦਿਗਵਿਜੇ ਦਾ ਖਾਸ ਮਿੱਤਰ ਸੀ, ਪਰ ਜਦੋਂ ਇਹ ਉਹਨਾਂ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਸੀ, ਉਹ ਸਾਡੇ ਹਰਿਆਣੇ ਨੂੰ ਲੁੱਟਣ ਤੇ ਖਾਣ ਤੇ ਹੋ ਗਏ, ਤਾਂ ਅਸੀਂ ਇਹਨਾਂ ਨੂੰ ਉਹ ਸਵਾਲ ਜਵਾਬ ਕਰਨੇ ਸ਼ੁਰੂ ਕੀਤੇ। ਜਦੋਂ ਭਾਈ ਸਾਹਿਬ ਕੋਲੇ ਜਵਾਬ ਨਹੀਂ ਸੀ ਤਾਂ ਉਹਨਾਂ ਨੇ ਹੋਰ ਸਾਡੇ ਤੇ ਕੀ ਇਲਜ਼ਾਮ ਲਾਏ। ਇਹ ਕਹਿੰਦੇ ਵੀ ਅਸੀਂ ਕਿਸਾਨ ਅੰਦੋਲਨ ਦੇ ਵਿੱਚ ਸਮਰਥਨ ਕੀਤਾ ਕਿ ਭਾਈ ਸਾਹਿਬ ਕੋਲੇ ਕੋਈ ਸਬੂਤ ਹੈਗੇ ਆ, ਸਾਡੇ ਕੱਲਾ ਕੱਲਾ ਪੋਲ ਦਿੱਲੀ ਦਾ ਅੰਦੋਲਨ ਅਸੀਂ ਜਿਹੜਾ ਹੱਡਾਂ ਤੇ ਹੰਡਾਇਆ, ਕੱਲਾ ਕੱਲਾ ਸਾਡਾ ਪੋਲ ਜ਼ਿਆਦਾ, ਕਿੱਥੇ ਕਿੱਥੇ ਕੌਣ ਕੌਣ ਕਿਹੜੇ ਕਿਹੜੇ ਪਿੰਡ ਦੇ ਸਾਥੀ ਬੈਠੇ ਸੀ, ਮੈਂ ਭਾਈ ਸਾਹਿਬ ਨੂੰ ਪੁੱਛਣਾ ਚਾਹੁੰਦਾ, ਦੱਸੋਗੇ ਤੁਸੀਂ ਕਹਿੰਦੇ ਹੋ ਵੀ ਅਸੀਂ ਲੰਗਰ 'ਚ ਸੇਵਾ ਕਰਕੇ ਆਏ, ਕਿਹੜੀ ਥਾਂ ਤੇ ਕਰਕੇ ਆਏ ਹੋ, ਕਿੱਥੇ ਆਪਣਾ ਲੰਗਰ ਲੱਗਿਆ ਸੀ। ਉਸ ਤੋਂ ਬਾਅਦ ਇਹਨਾਂ ਨੇ ਇੱਕ ਸਪੈਸ਼ਲ ਟਿੱਪਣੀ ਕਰਕੇ ਕਿਹਾ ਕਿ ਕੁਛ ਲੋਕ ਚਿੱਟੇ ਦੇ ਵਪਾਰੀ ਸੀ। ਅਸੀਂ ਉਹਨਾਂ ਦਾ ਜਵਾਬ ਉਹਨਾਂ ਤੋਂ ਮੰਗਦੇ ਹਾਂ ਕਿ ਦੱਸੋ ਭਾਈ ਕਿਹੜੇ ਦੇ ਖਿਲਾਫ ਚਿੱਟੇ ਦਾ ਮੁਕੱਦਮਾ ਸੀ ਜਿਹੜਾ ਤੁਹਾਨੂੰ ਲੱਗਿਆ ਚਿੱਟੇ ਦਾ ਵਪਾਰੀ, ਤੇ ਅਗਰ ਕੋਈ ਚਿੱਟੇ ਦਾ ਵਪਾਰੀ ਸੀ ਤਾਂ ਤੁਹਾਡੀ 4 ਸਾਲ ਸੱਤਾ ਦੇ ਵਿੱਚ ਸਰਕਾਰ ਰਹੀ ਆ, ਫਿਰ ਤੁਸੀਂ ਉਦੋਂ ਕੀ ਕਰ ਰਹੇ ਸੀ ਕਿ ਕੱਲੀ ਮਲਾਈ ਖਾਣ ਤੇ ਹੀ ਲੱਕ ਬੰਨਿਆ ਸੀ, ਆਪਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਸੀ। ਇੱਕ ਗੱਲ ਕਰਦੇ ਆ ਅਭੇ ਸਿੰਘ ਦੇ, ਕਹਿੰਦੇ ਪੇਜ ਤੋਂ ਕੋਈ ਆਫੀਸ਼ੀਅਲੀ ਪੇਜ ਤੋਂ ਉੱਥੇ ਬੰਦਾ ਲਾਈਵ ਹੋਇਆ, ਉਹਦਾ ਜਵਾਬ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਭਾਈ ਸਾਹਿਬ ਤੁਸੀਂ ਪੂਰੇ ਹਰਿਆਣਾ ਵਾਸੀਆਂ ਨਾਲ ਧਰੋਹ ਕਮਾ ਕੇ 4 ਸਾਲ ਸੱਤਾ ਦਾ ਸੁੱਖ ਭੋਗ ਕੇ ਆਪਦੇ ਘਰ ਭਰ ਕੇ ਅੱਜ ਤੁਸੀਂ ਫਿਰ ਇੱਕ ਸ਼ੜਯੰਤਰ ਦੇ ਤਹਿਤ ਅਲੱਗ ਹੋ ਕੇ ਤੁਸੀਂ ਲੋਕਾਂ ਨੂੰ ਸਾਡਿਆਂ ਨੂੰ ਮੂਰਖ ਬਣਾਉਣ ਪਿੰਡਾਂ ਦੇ ਵਿੱਚ ਆ ਗਏ, ਜਦੋਂ ਤੁਹਾਡੀ ਕਿਰਕਰੀ ਹੋਈ ਤੁਹਾਡੇ ਕੋਲੇ ਕੋਈ ਜਵਾਬ ਨਹੀਂ ਸੀ ਤਾਂ ਤੁਸੀਂ ਲੋਕਾਂ ਦੇ ਵਿੱਚ ਮਜ਼ਾਕ ਦਾ ਪਾਤਰ ਬਣੇ। ਸਿਆਸੀ ਪਾਰਟੀਆਂ ਨੇ ਉਹ ਵੀਡੀਓ ਚੱਕ ਕੇ ਆਪਦੇ ਚੈਨਲਾਂ ਤੇ ਵਾਇਰਲ ਕਰਤੀ, ਇਹ ਕਹਿੰਦੇ ਵੀ ਇਹ ਨੈਲੋ ਦੇ ਬੰਦੇ ਸੀ। ਉਹੀ ਸੇਮ ਵੀਡੀਓ ਤੁਸੀਂ ਦੇਖੋਗੇ ਕਾਂਗਰਸ ਪਾਰਟੀ ਦੇ ਦੁਪਿੰਦਰ ਹੁੱਡਾ ਦੇ ਪੇਜ ਤੋਂ ਵੀ ਪਾਈ ਹੋਈ ਆ, ਕਿ ਫਿਰ ਉਹ ਵੀ ਉੱਥੇ ਮੌਜੂਦ ਸੀ। ਇੱਕ ਗੱਲ ਇਹਨਾਂ ਨੇ ਕਹੀ ਆ, ਕਹਿੰਦੇ ਵੀ ਮੇਰੀ ਗੱਲ ਹੋਈ ਆ, ਹਰਿਆਣਾ ਦੇ ਕਿਸਾਨ ਮੇਰਾ ਵਿਰੋਧ ਨਹੀਂ ਕਰਨਗੇ। ਮੈਂ ਭਾਈ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਹ ਨਾਮ ਦੱਸੋਗੇ ਸਾਨੂੰ ਵੀ ਕਿਹੜੇ ਹਰਿਆਣਾ ਦੇ ਕਿਸਾਨ ਨੇਤਾਵਾਂ ਨਾਲ ਤੁਹਾਡੀ ਗੱਲ ਹੋਈ ਹੈ। ਕੁਛ ਲੋਕ ਇਹਨਾਂ ਦੇ ਅੱਗੇ ਲੱਗ ਕੇ ਜਿਹੜੇ ਮਤਲਬ ਉੱਥੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਸੀ, ਇਸ ਗੱਲਬਾਤ ਦੇ ਸਿਲਸਿਲੇ ਨੂੰ ਉਹ ਕਿਸੇ ਘਟਨਾ ਦਾ ਅੰਜਾਮ ਦੇਣਾ ਚਾਹੁੰਦੇ ਸੀਗੇ, ਜਿਹਦੇ ਤੋਂ ਅਸੀਂ ਸਾਰੀ ਬੱਚਤ ਰੱਖੀ। ਉਹ ਕਿਸਾਨ ਜਿਹੜੇ ਪਿਛਲੇ ਦਿਨੀ ਕੁਛ ਸਾਥੀਆਂ ਦੇ ਨਾਮ ਕੋਈ ਘੁਟਾਲਿਆਂ ਦੇ ਵਿੱਚ ਵੀ ਆਏ ਸੀ, ਖੈਰ ਉਹਨਾਂ ਤੋਂ ਆਪਾਂ ਕੀ ਲੈਣਾ, ਉਹ ਲੋਕ ਉੱਥੇ ਇੱਕ ਬਹੁਤ ਵੱਡਾ ਹਾਦਸਾ ਕਰਵਾਉਣਾ ਚਾਹੁੰਦੇ ਸੀ।